ਸਮਾਜ ਦੇ ਵਿੱਚ ਵੀ ਅੰਬੇਦਕਰ ਜੀ ਦੀਆਂ ਸੰਵਿਧਾਨ ਦੇ ਮੁਤਾਬਕ ਲਿਖੀਆਂ ਹੋਈਆਂ ਰੀਤੀਆਂ ਮੁਤਾਬਕ ਜੋ ਵੀ ਸਾਡੇ ਭਰਾ ਕਿਸੇ ਪੱਖੋਂ ਸਮਾਜ ਦੇ ਵਿੱਚ ਪਿੱਛੇ ਰਹਿ ਗਏ ਉਹਨਾਂ ਨੂੰ ਲਿਆ ਕੇ ਜਿੱਥੇ ਸਾਡੇ ਉਹਨਾਂ ਸ਼ਹੀਦਾਂ ਨੂੰ ਜਾਂਦਾ ਸ਼ਹੀਦ ਭਗਤ ਸਿੰਘ ਹੋਰੇ ਰਾਜਗੁਰੂ ਸਿੰਘਦੇਵ ਹੋਰੇ ਰਾਜਾ ਉਧਮ ਸਿੰਘ ਹੋਰੇ ਉੱਥੇ ਜਿਸ ਦਿਨ ਸਰਦਾਰ ਭਗਵੰਤ ਸਿੰਘ ਮਹਾਰਾਜ ਨੇ ਖਟਕੜ ਕਲਾ ਚ ਸੌ ਕੀਤੀ ਸੀ ਉਹਨਾਂ ਨੇ ਕਿਹਾ ਸੀ ਕਿ ਭਗਵਾਨ ਸਮਾਨ ਕਹਿੰਦਾ ਸੌ ਨਹੀਂ ਚੁੱਕ ਰਿਹਾ 3 ਕਰੋੜ ਪੰਜਾਬ ਅੱਜ ਕੱਲ੍ਹ ਮਾਨ ਸਾਹਿਬ ਨਾਲ ਮੀਟਿੰਗ ਸੀ ਕਰਵਾਈ ਉਹਨਾਂ ਨੇ ਕਿਹਾ ਕਿ ਦਮਦਮਾ ਸਾਹਿਬ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਹੈ। ਸਾਰੇ ਦੇਸ਼ਵਾਸੀਆਂ ਨੂੰ ਮੈਂ ਵਧਾਈ ਦਿੰਦਾ ਔਰ ਉਹਨਾਂ ਦਾ ਜਨਮ ਦੀ ਜੋ ਉਹਨਾਂ ਨੇ ਕਾਰਜ ਕੀਤੇ ਨੇ ਜਨਮ ਤੋਂ ਬਾਅਦ ਔਰ ਅੱਜ ਆਪਾਂ ਜਨਮ ਦਿਨ ਮਨਾ ਰਹੇ ਹਾਂ ਤਾਂ ਇਹਦੇ ਪਿੱਛੇ ਇੱਕ ਬਹੁਤ ਮਿਹਨਤ ਹੈ ਉਹਨਾਂ ਦੀ ਔਰ ਉਹਨਾਂ ਦੀ ਸੰਕਲਪ ਹੈ ਦ੍ਰਿੜਤਾ ਹੈ ਜੋ ਅੱਜ ਸਾਨੂੰ ਦਿਖ ਰਹੀ ਹੈ ਔਰ ਪ੍ਰੇਰਨਾ ਸਰੋਤ ਨੇ ਸਾਡੇ ਲੱਖਾਂ ਨੌਜਵਾਨਾਂ ਲਈ ਜਿਹੜੇ ਇਹ ਸਮਝਦੇ ਆ ਕਿ ਹਾਲਾਤਾਂ ਦੇ ਮਾੜੇ ਹਾਲਾਤਾਂ ਦੇ ਕਰਕੇ ਕੁਛ ਨਹੀਂ ਕਰ ਸਕਦੇ ਪਰ ਉਹਨਾਂ ਦੀ ਜੀਵਨੀ ਤੋਂ ਪ੍ਰੇਰਨਾ ਲੈ ਕੇ ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈ ਦੇਸ਼ ਲਈ ਜੋ ਲੋਕਤੰਤਰ ਅੱਜ ਸਾਡੇ ਦੇਸ਼ ਦਾ ਦੁਨੀਆ 'ਚ ਸਭ ਤੋਂ ਵੱਡਾ ਲੋਕਤੰਤਰ ਗਿਣਿਆ ਜਾਂਦਾ ਤਾਂ ਬਾਬਾ ਸਾਹਿਬ ਦੀ ਬਦੌਲਤ ਹੈ। ਸੋ ਮੈਂ ਸਾਰੇ ਦੇਸ਼ ਵਾਸੀਆਂ ਨੂੰ ਜਿੱਥੇ ਵਧਾਈ ਦਿੰਦਾ ਉੱਥੇ ਇਹ ਅਪੀਲ ਵੀ ਕਰਦਾ ਕਿ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਾਂ ਅੱਗੇ ਵਧੀਏ ਔਰ ਸਮਾਜ ਲਈ ਕੁਛ ਕਰੀਏ।
ਬਿਲਕੁਲ ਜੀ ਅੱਜ ਦਮਦਮਾ ਸਾਹਿਬ ਆਸ਼ੀਰਵਾਦ ਲੈ ਕੇ ਆਇਆ ਉਸ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰਕੇ ਆਇਆ ਕਿ ਸਾਡੇ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਔਰ ਉਸ ਸਮੇਂ ਜਦੋਂ ਜ਼ਰੂਰਤ ਸੀ ਕਿ ਜਿਹੜੇ ਉਸ ਸਮੇਂ ਦੇ ਨਾਦਰਸ਼ਾਹੀ ਫਰਮਾਨ ਸੀ ਔਰ ਔਰੰਗਜ਼ੇਬ ਹੋਰਾਂ ਨਾਲ ਲੜਨ ਲਈ ਜੋ ਤਾਨਾਸ਼ਾਹ ਸੀ ਮਤਲਬ ਮਾੜੀਆਂ ਜੋ ਨੀਤੀਆਂ ਸੀ ਉਹਨਾਂ ਨਾਲ ਲੜਨ ਲਈ ਉਹਨਾਂ ਨੇ ਖਾਲਸਾ ਦੀ ਸਿਰਜਣਾ ਕੀਤੀ ਔਰ ਅੱਜ ਫਿਰ ਪੰਜਾਬ 'ਚ ਦੇ ਲੋਕਾਂ ਨੇ ਜੋ ਇਨਕਲਾਬ ਲੈ ਕੇ ਆਉਂਦਾ ਉਹ ਵੀ ਕਿ ਆਜ਼ਾਦੀ ਦੀ ਇੱਕ ਦੂਜੀ ਲੜਾਈ ਆ ਉਹ ਜਿੱਤਿਆ ਔਰ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਸਾਰੇ ਸਮੂਹ ਪੰਜਾਬੀਆਂ ਲਈ 3 ਕਰੋੜ ਪੰਜਾਬੀਆਂ ਲਈ ਉਹਨਾਂ ਦੇ ਮੁਤਾਬਕ ਜੋ ਸਾਡੇ ਵਾਅਦੇ ਕੀਤੇ ਉਹ ਵੀ ਪੂਰੇ ਕਰਾਂਗੇ ਔਰ ਸਾਫ਼ ਸੁਥਰੀ ਸਰਕਾਰ ਲਿਆਵਾਂਗੇ ਆਉਣ ਵਾਲੇ ਦਿਨਾਂ 'ਚ ਵਧੀਆ ਖੁਸ਼ਖਬਰੀਆਂ ਅਸੀਂ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ ਤੁਹਾਨੂੰ ਪਤਾ ਲੱਗ ਜੂਗਾ ਜੀ ਮੀਡੀਆ ਦੇ ਸਾਹਮਣੇ ਦੱਸਾਂਗੇ